जिस तरह से जानते हैं कि कोई भी कंपटीशन का एग्ज़ाम होवे, चाहे सीएसएस है या पीएमएस है, उस दे विच एक ऑप्शनल मजमून है पंजाबी का, और उस पंजाबी मजमून का एक हिस्सा है जदीद शायरी, और उन जदीद शायरों की लिस्ट विच मुनीर नियाज़ी होरां दा नाम है। इस करके असी अज की इस वीडियो दे विच मुनीर नियाज़ी होरां ते गल करांगे। इस वीडियो दे दो हिस्से होणगे, पहले हिस्से दे विच असी उन्हां दी हयाती ते गल करांगे, ते दूसरे हिस्से विच उन्हां दी पंजाबी शायरी ते गल करांगे। ते सब तो पहला गल करदे हां उन्हां दी हयाती उत्ते। तो मुनीर नियाज़ी होरां दा असल नाम मुहम्मद मुनीर सी, ते ओह पिंड खानपुर ते ज़िला हुशियारपुर दे विच पैदा होए। उन्हां दे वालिद दा नाम फतेह मुहम्मद खान सी, ते उन्होंने अपनी मुढ़ली तलीम हुशियारपुर तो ही हासिल की, उतों ही मैट्रिक किया। उस तो बाद जलंधर के खालसा कॉलेज चों एफ ए, तो फिर अमर सिंह कॉलेज श्रीनगर तो बी ए किया। बी ए करने तो बाद उन्होंने नेवी दे विच कुछ अरसा मुलाजमत की, लेकिन उस तो बाद कुछ वजूहात की बिना पर उन्होंने ये नौकरी छड़ दी। तो फिर पाकिस्तान बनने पारों वो जो साहिवाल आए, इत्थे उन्हां दी मुलाकात मजीद अमजद उन्हां नाल भी होई, उन्हां दा उठना बैठना होया, ते उन्होंने इशाद दा काम शुरू किया, जिहड़ा कि कुछ वजह पर ना चल सकिया। फिर उन्होंने अखबार दे विच भी नौकरी की, ते वो टैलीविजन दे नाल भी मुनसलिक रहे। उन्होंने एक फिल्म शहीद उन्हां दे गाने भी लिखे। अगर असीं गल करिए उन्हां दी अदबी लिखतां दे बारे, तो मुनीर नियाज़ी होरां दी एक पहचान ये भी है कि वो पंजाबी ते उर्दू दोवां जबानां दे मकबूल शायर मिथे जांदे ने। अगर उन्हां दी उर्दू लिखतां दी गल करिए, तो उस दे विच शामिल ने तेज़ हवा और तनहा फूल, माहे मुनीर, दुश्मनों के दरमियान शाम और जंगल में तनक। ये कलाम ने जिहड़े उन्हां दे काफ़ी मशहूर होए ने। और अगर असी पंजाबी शायरी दे बारे गल करिए, उन्हां दियां तीन पंजाबी लिखतां ने जिन्हां दे नाम कुछ इस तरह ने, सफ़र दी रात, चार चुप चीज़ां ते रस्ता दसन वाले तारे। ये तीन किताबां ने, लेकिन कुछ चिर पिछों उन्हां दे इन्हां तीन कलामां नूं इक्को ही किताब दे विच शामिल कर दिता गया, और उसका नाम रख्या गया कुल कलाम, जिहड़ा कि सीएसएस दे पंजाबी मजमून का हिस्सा ने। और मुनीर नियाज़ी होरी 26 दिसंबर 2007 नूं फौत होए ने, ते इंज इल्म अदब का एक चमकता होया सितारा उच्चियां आसमानां दे विच जा वसिया। अगर गल कीती जावे उन्हां दी शायरी दे हवाले नाल, ते उन्हां दी शायरी विच इक वखरा ते नवेकला असलूब पाया जांदा है। उन्हां दा नवेकला अंदाज़ हर पढ़न वाले नूं अपना असीर कर लैंदा है। इहो वजह है भई वह पंजाबी शायरां विच अपना मुनफरिद मकाम रखदे ने। उन्हां दी शायरी दा अगर वेरवा कीता जावे, तो ये गल बड़ी खुल के सामने आउंदी है कि उन्हां दी शायरी विच किधरे किधरे सीधियां ते सच्चियां गल्लां ने, ते किधरे किधरे उन्होंने जान बुझ के अबहाम भी पैदा किया है, और यही उन्होंने शायरी की खूबसूरती बन गई है। अगर उन्होंने शायरी का वेरवा किया जाए, तो उन्होंने शायरी दे विच एक जिहड़ी खास गल है, वो है मुख्तलिफ अलामतां का वरतना। उन्होंने मुख्तलिफ अलामतां वरतियां ने अपना पैगाम पढ़न वाले नूं पहुँचाउण लई, जिवें कि ओ जंगलां, सप्पां, भूतनियां, उजड़ियां हवेलियां ते वैरान दरगाहां दी गल करदे ने। इन अलमतर राहीं ओ पढ़न वाले नूं कुछ गल्लां समझाउणा चाहुंदे ने, जिवें कि उन्हां दे कुछ शेर ने कि घर दियां कंधां उत्ते दिसण छिट्टां लाल फुहार दियां, अद्धी रातीं बूहे खड़कण डैणा चीकां मार दियां, सब दी शुकर गुंजे जिवें गल्लां गुझे प्यार दियां, इधर उधर लुक लुक हसन शक्लां शहरों पार दियां। ते ये वो अलामतां दा इजहार है जिन्हां राहीं उस वक्त दे होण वाले जुल्म ज़्यादतियां दे बारे दसना चाहुंदे ने।
ਇਸ ਦੇ ਨਾਲ ਉਹਨਾਂ ਦੀ ਸ਼ਾਇਰੀ ਦਾ ਇੱਕ ਬੜਾ ਹੋਰ ਨੁਮਾਇਆ ਪਹਿਲੂ ਜਿਹੜਾ ਉਹ ਹੈ ਨਰਗਸੀਅਤ ਦਾ, ਕਿ ਇਸੇ ਪਹਿਲੂ ਪਾਰੋਂ ਉਹਨਾਂ ਨੂੰ ਨਰਗਸੀਅਤ ਦਾ ਸ਼ਾਇਰ ਵੀ ਆਖਿਆ ਜਾਂਦਾ ਹੈ। ਨਰਗਸੀਅਤ ਇਹ ਹੁੰਦੀ ਹੈ ਕਿ ਕਿਸੇ ਦਾ ਆਪਣੀ ਜ਼ਾਤ ਨੂੰ ਸਭ ਤੋਂ ਅਹਿਮ, ਆਪਣੀ ਜ਼ਾਤ 'ਤੇ ਆਸ਼ਿਕ ਹੋਣਾ ਅਤੇ ਆਪਣੀ ਜ਼ਾਤ ਨੂੰ ਸਭ ਦੇ ਉੱਤੇ ਅਹਿਮੀਅਤ ਦੇਣਾ, ਇਸ ਨੂੰ ਆਖਿਆ ਜਾਂਦਾ ਹੈ ਨਰਗਸੀਅਤ। ਇਹ ਨਰਗਸੀਅਤ ਜਿਹੜਾ ਪਹਿਲੂ ਹੈ ਉਹ ਵੀ ਮੁਨੀਰ ਨਿਆਜ਼ੀ ਹੋਰਾਂ ਦੀ ਸ਼ਾਇਰੀ ਦੇ ਵਿੱਚ ਬੜਾ ਭਰਵਾਂ ਪਾਇਆ ਜਾਂਦਾ ਹੈ। ਨਰਗਸੀਅਤ ਦੇ ਹਵਾਲੇ ਨਾਲ ਅਗਰ ਉਹਨਾਂ ਦੀ ਗੱਲ ਵੇਖੀਏ, ਸ਼ੇਰ ਵੇਖੀਏ, ਤਾਂ ਉਹਨਾਂ ਦਾ ਇੱਕ ਸ਼ੇਰ ਹੈ ਕਿ ਚਾਹਵਾਂ ਜਿੱਥੇ ਬੰਦ ਵੀ ਕਰ ਦਿਆਂ ਮੈਂ ਇਹ ਤਮਾਸ਼ਾ ਦੁਨੀਆਂ ਦਾ, ਹੱਸਦਾ ਇੱਕ ਇਸ਼ਾਰਾ ਕਰਕੇ ਖੋ ਲਵਾਂ ਹਾਸਾ ਦੁਨੀਆਂ ਦਾ। ਨਰਗਸੀਅਤ ਦੇ ਨਾਲ ਨਾਲ ਇੱਕ ਹੋਰ ਬੜਾ ਨੁਮਾਇਆ ਪਹਿਲੂ ਉਹਨਾਂ ਦਾ ਇਮਾਇਤ ਦਾ ਹੈ। ਇਮਾਇਤ ਦੇ ਹਵਾਲੇ ਨਾਲ, ਇਮਾਇਤ ਦਾ ਮਤਲਬ ਇਹ ਹੁੰਦਾ ਹੈ ਕਿ ਸ਼ਾਇਰ ਆਪਣੀ ਸ਼ਾਇਰੀ ਦੇ ਵਿੱਚ ਕੁਝ ਇਸ਼ਾਰੇ ਦਿੰਦਾ ਹੈ ਔਰ ਇਹਨਾਂ ਇਸ਼ਾਰਿਆਂ ਰਾਹੀਂ ਉਹ ਆਪਣੀ ਗੱਲ ਅਤੇ ਔਰ ਇਹਨਾਂ ਇਸ਼ਾਰਿਆਂ ਰਾਹੀਂ ਉਹ ਆਪਣੀ ਗੱਲ ਸਮਝਾਉਣਾ ਚਾਹੁੰਦਾ ਹੈ ਅਤੇ ਪੜ੍ਹਨ ਵਾਲਾ ਵੀ ਇਹਨਾਂ ਇਸ਼ਾਰਿਆਂ ਰਾਹੀਂ ਡੂੰਘੀ ਜਿਹੜੀ ਗੱਲ ਦੀ ਸਤਾ ਹੈ ਉਸ ਤੱਕ ਪਹੁੰਚਦਾ ਹੈ। ਠੀਕ ਹੈ, ਅਗਰ ਇਮਾਇਤ ਦੇ ਹਵਾਲੇ ਨਾਲ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਇੱਕ ਨਜ਼ਮ ਹੈ ਕਿ ਇੱਕ ਸਮੁੰਦਰ ਤੇਜ਼ ਗੁਲਾਬੀ ਉੱਪਰ ਚਮਕੇ ਚੰਨ, ਪਾਣੀ ਉੱਤੇ ਤਰਦਾ ਆਵੇ ਕਾਲੇ ਨਾਗ ਦਾ ਫਨ, ਇੱਕ ਦਰਬਾਰ ਨਜ਼ਰੀ ਆਉਂਦਾ ਬੜਾ ਹੀ ਆਲੀ ਸ਼ਾਨ, ਇਸ ਦੇ ਉੱਤੇ ਇਸ ਦੇ ਅੰਦਰ ਕੋਈ ਨਹੀਂ ਵੱਸਦਾ, ਕਮਰੇ ਨੇ ਸੁਨਸਾਨ, ਫਿਰ ਵੀ ਦਿਲ ਵਿੱਚ ਤੜਕਾ ਰਹਿੰਦਾ ਪਤਾ ਨਹੀਂ ਕਿਸ ਵੇਲੇ ਕੋਈ ਲੁਟੇਰਾ ਇੱਥੇ ਆ ਕੇ ਖੂਨ ਦੀ ਹੌਲੀ ਜੀ। ਅਤੇ ਇਮਾਇਤ ਅਤੇ ਨਰਕਸੀਅਤ ਦੇ ਪਹਿਲੂਆਂ ਦੇ ਨਾਲ ਨਾਲ ਉਹਨਾਂ ਦੀ ਸ਼ਾਇਰੀ ਵਿੱਚ ਜਿਨਸੀਅਤ ਦਾ ਪਹਿਲੂ ਵੀ ਬੜਾ ਨੁਮਾਇਆਂ ਪੈ ਜਾਂਦਾ ਹੈ। ਜਿਸ ਤਰ੍ਹਾਂ ਉਹਨਾਂ ਦਾ ਇੱਕ ਸ਼ੇਰ ਹੈ ਕਿ ਜਦੋਂ ਦਾ ਉਸਦਾ ਵਿਆਹ ਹੋਇਆ ਹੈ ਅੱਜ ਉਹ ਮੁੜ ਕੇ ਆਈ ਹੈ ਜਿਵੇਂ ਕੋਈ ਵਿਛੜੀ ਰੂਹ ਅਸਮਾਨੋਂ ਉੱਡ ਕੇ ਆਈ ਹੈ। ਜਿਨਸੀਅਤ ਦੇ ਨਾਲ ਨਾਲ ਰੁਮਾਨੀਅਤ ਵੀ ਉਹਨਾਂ ਦੀ ਸ਼ਾਇਰੀ ਦਾ ਇੱਕ ਅਹਿਮ ਅਤੇ ਨੁਮਾਇਆਂ ਪਹਿਲੂ ਹੈ। ਇਸ ਦੇ ਹਵਾਲੇ ਨਾਲ ਉਹ ਲਿਖਦੇ ਨੇ ਕਿ ਏਡੀਆਂ ਦਰਦੀ ਅੱਖਾਂ ਦੇ ਵਿੱਚ ਹੰਝੂ ਭਰਨ ਨਾ ਦੇਵਾਂ, ਵਸ ਚੱਲੇ ਤੇ ਇਸ ਜਹਾਨ ਵਿੱਚ ਕਿਸੇ ਨੂੰ ਮਰਨ ਨਾ ਦੇਵਾਂ। ਨਾ ਸਿਰਫ ਜਿਨਸੀਅਤ ਅਤੇ ਰੁਮਾਨਵੀਅਤ ਉਹਨਾਂ ਦੀ ਸ਼ਾਇਰੀ ਵਿੱਚ ਮੌਜੂਦ ਹੈ, ਇਸ ਦੇ ਨਾਲ ਨਾਲ ਗਮ ਦਾ ਅੰਸਰ ਵੀ ਬੜਾ ਨੁਮਾਇਆਂ ਪਾਇਆ ਜਾਂਦਾ ਹੈ। ਇਸ ਹਵਾਲੇ ਨਾਲ ਉਹਨਾਂ ਦਾ ਇੱਕ ਸ਼ੇਰ ਵੇਖੋ ਕਿ ਕੁਝ ਉਂਝ ਵੀ ਰਾਵਾਂ ਔਖੀਆਂ ਸਨ, ਕੁਝ ਗੱਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਿਮ ਸਨ, ਕੁਝ ਮੈਨੂੰ ਮਰਨ ਦਾ ਸ਼ੌਕ ਵੀ ਸੀ। ਅਤੇ ਇਸ ਨਾਲ ਇੱਕ ਜਿਹੜੀ ਹੋਰ ਬੜੀ ਅਹਿਮ ਚੀਜ਼ ਹੈ ਔਰ ਇੱਕ ਖੂਬੀ ਹੈ ਉਹਨਾਂ ਦੀ ਸ਼ਾਇਰੀ ਦੀ, ਉਹ ਹੈ ਤਸ਼ਬੀਹਾਂ ਅਤੇ ਇਸ਼ਤਿਹਾਰਿਆਂ ਦੀ ਵਰਤੋਂ। ਉਹਨਾਂ ਨੇ ਤਸ਼ਬੀਹਾਂ ਅਤੇ ਇਸ਼ਤਿਹਾਰਾਂ ਦੀ ਵਰਤੋਂ ਕਰਕੇ ਆਪਣੀ ਆਪਣੀ ਸ਼ਾਇਰੀ ਨੂੰ ਚਾਰ ਚੰਨ ਲਾ ਦਿੱਤੇ ਨੇ। ਉਹਨਾਂ ਦੀ ਇੱਕ ਨਜ਼ਮ ਦੇ ਕੁਝ ਸ਼ੇਰ ਨੇ ਕਿ ਮੁਖੜਾ ਫੁੱਲ ਗੁਲਾਬ ਦਾ ਅਤੇ ਚੰਨਣ ਵਰਗੀ ਅੱਖ, ਬੱਦਲ ਚੇਤ ਵਿਸਾਖ ਦਾ ਇਸ ਕੁੜੀ ਦਾ ਲੱਕ। ਇਸ ਦੇ ਵਿੱਚ ਉਹਨਾਂ ਨੇ ਤਸ਼ਬੀਹਾਂ ਅਤੇ ਇਸ਼ਤਿਹਾਰਿਆਂ ਰਾਹੀਂ ਉਹਨਾਂ ਨੇ ਕਿਸ ਤਰ੍ਹਾਂ ਆਪਣੀ ਸ਼ਾਇਰੀ ਦਾ ਆਪਣੇ ਪੈਗਾਮ ਨੂੰ ਲੋਕਾਂ ਤੱਕ ਪਹੁੰਚਾਇਆ ਹੈ, ਉਹ ਨਜ਼ਰ ਆ ਰਿਹਾ ਔਰ ਵੇਖਿਆ ਜਾ ਸਕਦਾ ਉਹਨਾਂ ਦੀ ਸ਼ਾਇਰੀ ਦੇ ਵਿੱਚ। ਇਸ ਦੇ ਨਾਲ ਨਾਲ ਸੂਫੀਆਂ ਦਾ ਅਹਿਸਾਸ ਵੀ ਕਿਤੇ ਨਾ ਕਿਤੇ ਜ਼ਰੂਰ ਝਲਕਦਾ ਹੈ ਔਰ ਇਹ ਵੀ ਉਹਨਾਂ ਦਾ ਬੜਾ ਨੁਮਾਇਆਂ ਪਹਿਲੂ ਹੈ। ਜਿਸ ਤਰ੍ਹਾਂ ਉਹਨਾਂ ਦੀ ਇੱਕ ਨਜ਼ਮ ਹੈ ਖਾਲੀ ਦਰਗਾਹਾਂ ਦੀ ਸੈਰ, ਉਸ ਦੇ ਵਿੱਚ ਉਹ ਲਿਖਦੇ ਨੇ ਕਿ ਜਿਵੇਂ ਅਜ਼ਲ ਤੂੰ ਇੰਜੀ ਚੁੱਪ ਨੇ, ਗੁੰਬਦ ਪੱਕੀਆਂ ਥਾਵਾਂ ਦੇ ਦਿਲ ਨੂੰ ਹੋਰ ਵੀ ਖਾਲੀ ਕਰਦੇ, ਦਰ ਖਾਲੀ ਦਰਗਾਹਾਂ ਦੇ। ਇਹਨਾਂ ਖੂਬੀਆਂ ਦੇ ਨਾਲ ਨਾਲ ਉਹਨਾਂ ਦੀ ਇੱਕ ਹੋਰ ਬੜੀ ਖੂਬੀ ਉਹ ਹੈ ਨਿੱਕੀਆਂ ਨਿੱਕੀਆਂ ਉਹਨਾਂ ਦੀਆਂ ਨਜ਼ਮਾਂ। ਬੇਸ਼ੱਕ ਪੜ੍ਹਨ ਦੇ ਵਿੱਚ ਉਹ ਬੜੀਆਂ ਨਿੱਕੀਆਂ ਅਤੇ ਮੁਕਤਸਰ ਨਜ਼ਮਾਂ ਨੇ, ਲੇਕਿਨ ਜਦੋਂ ਗੱਲ ਹੁੰਦੀ ਹੈ ਖਿਆਲ ਦੀ ਅਤੇ ਖਿਆਲ ਦੇ ਹਵਾਲੇ ਨਾਲ ਉਹ ਪੂਰੀਆਂ ਅਤੇ ਮੁਕੰਮਲ ਨਜ਼ਮਾਂ ਖਿਆਲ ਕੀਤੀ ਜਾਂਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਮੁਕੰਮਲ ਅਤੇ ਭਰਵਾਂ ਖਿਆਲ ਪਾਇਆ ਜਾਂਦਾ ਹੈ। ਜਿਸ ਤਰ੍ਹਾਂ ਉਹਨਾਂ ਦੀ ਇੱਕ ਨਜ਼ਮ ਵੇਖੋ, ਇੱਕ ਹਕੀਕਤ ਹੈ, ਉਸ ਦੇ ਵਿੱਚ ਲਿਖਦੇ ਨੇ ਕਿ ਇਹ ਵੀ ਸੱਚ ਹੈ ਕਿ ਵਿਛੜਨ ਵੇਲੇ ਦੁੱਖ ਵੀ ਕਾਫੀ ਹੁੰਦਾ ਹੈ। ਇੱਕ ਹੋਰ ਨਜ਼ਮ ਉਹਨਾਂ ਦੀ ਕਿ ਵਕਤ ਤੋਂ ਅੱਗੇ ਲੰਘਣ ਦੀ ਸਜ਼ਾ, ਉਸਦਾ ਉਨਮਾਨ ਹੈ। ਉਸ ਦੇ ਵਿੱਚ ਲਿਖਦੇ ਨੇ ਕਿ ਬੰਦਾ ਇਕੱਲਾ ਰਹਿ ਜਾਂਦਾ ਹੈ। ਇਹ ਸਨ ਕੁਝ ਖੂਬੀਆਂ ਜਿਨ੍ਹਾਂ 'ਤੇ ਅਕਸਰ ਸਵਾਲ ਪੁੱਛਿਆ ਜਾਂਦਾ ਹੈ ਕਿ ਉਹਨਾਂ ਦੀ ਸ਼ਾਇਰੀ ਦਾ ਵੇਰਵਾ ਕਰੋ, ਅਤੇ ਇਹਨਾਂ ਪਹਿਲੂਆਂ ਨੂੰ ਸਾਹਮਣੇ ਰੱਖਦੇ ਹੋਏ ਅਸੀਂ ਉਹਨਾਂ ਦੀ ਸ਼ਾਇਰੀ ਦਾ ਵੇਰਵਾ ਕਰ ਸਕਦੇ ਹਾਂ। ਔਰ ਮੁੱਖ ਦੀ ਗੱਲ ਅਗਰ ਅਸੀਂ ਕਰੀਏ ਉਹ ਇਹ ਹੈ ਕਿ ਪੰਜਾਬੀ ਸ਼ਾਇਰਾਂ ਵਿੱਚ ਮੁਨੀਰ ਨਿਆਜ਼ੀ ਹੋਰਾਂ ਦਾ ਮਕਾਮ ਬੜਾ ਉੱਚਾ ਹੈ, ਅਤੇ ਉਹਨਾਂ ਦੀ ਸੱਚੀ ਅਤੇ ਸੁੱਚੀ ਸ਼ਾਇਰੀ ਉਹਨਾਂ ਦੀ ਪਹਿਚਾਣ ਹੈ, ਜਿਸ ਪਰ ਉਹ ਹਰ ਵੇਲੇ ਦੇ ਸ਼ਾਇਰਾਂ ਵਿੱਚ ਉੱਚੇ ਸ਼ਾਇਰ ਮਿੱਥੇ ਜਾਂਦੇ ਨੇ, ਅਤੇ ਜ਼ਰਫ ਵੀ ਨਕਾਦ ਅਤੇ ਵੱਡੇ ਸ਼ਾਇਰ ਵੀ ਉਹਨਾਂ ਦੀ ਸ਼ਾਇਰੀ ਦੇ ਕਾਇਲ ਨਜ਼ਰ ਆਉਂਦੇ ਨੇ।